ਦਲੇਰ ਅੰਨਦਾਤਾ ਕਰੇ ਖੇਤਾਂ ਉੱਤੇ ਰਾਜ। ਤੂੰ ਤਾਂ ਟਿੱਬਿਆਂ ਤੇ ਝਾੜ ਪਾਣੀ ਕੀਤੇ ਆ ਆਬਾਦ। ਤੂੰ ਹੀ ਬੀਜੇ ਤੂੰ ਹੀ ਵੱਡੇ ਸੋਨਾ ਧਰਤੀ ਚੋਂ ਕੱਢੇ। ਤੂੰ ਤਾਂ ਬੰਜਰਾਂ ਦੇ ਵਿੱਚ ਹਰਿਆਲੀ ਕਰ ਛੱਡੇ। ਤੈਥੋਂ ਚੱਲਦੇ ਬਾਜ਼ਾਰ ਤੈਥੋਂ ਚੱਲੇ ਘਰ ਬਾਰ। ਬੰਦਾ ਹੌਲੀ ਹੌਲੀ ਹੋ ਜੇ ਡਿੱਗ ਡਿੱਗ ਕੇ ਸਵਾਰ। ਇਹ ਜ਼ਿੰਦਗੀ ਉਧਾਰੀ ਉਸ ਰੱਬ ਤੋਂ ਲਿਆਏ। ਉਹਨੂੰ ਜਿੱਤ ਕੇ ਮੋੜਾਂਗੇ ਅਸੀਂ ਹਾਰਨ ਨਹੀਂ ਆਏ। ਕੱਲਾ